ਡਰਾਈਵਰ ਨੂੰ ਖਿੱਚੀ ਫਿਰਦੇ ਰਹਿੰਦੇ ਆ ਤੇ ਜੇ ਚੰਗਾ ਹੋਵੇ ਤਾਂ ਆਓ ਮੱਤ ਮਾਰ ਦਿੰਦੇ ਉਹਦੀ ਡਰਾਈਵਰ ਦੇ ਸਾਡੇ ਬੁਰੀ ਹੁੰਦੀ ਆ ਉਹ ਦਰਮਿਆਨਾ ਹੀ ਹੋਵੇ ਤਾਂ ਫੇਰ ਆਪਾਂ ਜਿਹੜਾ ਜ਼ਿਆਦਾ ਚੰਗਾ ਉਹਦੀ ਮੱਤ ਮਾਰ ਦਿੰਦੇ ਤੇ ਜ਼ਿਆਦਾ ਜਿਹੜਾ ਮਾੜਾ ਉਹਨੂੰ ਖਰਾਬ ਕਰ ਦਿੰਦੇ ਇਹਦੇ ਨਾਲ ਇਹੋ ਜਿਹੇ ਨਵਾਇਆ ਤਵਾਇਆ ਪਾਲਿਸ਼ ਕਰਾਈ ਹੋਵੇ ਨਾ ਤੇ ਆਪੇ ਇਹ ਮੈਨੂੰ ਕਿ ਕਿਹਾ ਕਿਸੇ ਤਵਾ ਮੈਂ ਕਿਹਾ ਯਾਰ ਜੇ ਲੈਣਾ ਨਾ ਕਿਸੇ ਨੇ ਐਵੇਂ ਲੈ ਜਾਣਾ ਧਵਾਉਣ ਦੇ ਨਾਲ ਕੋਈ ਮੁੱਲ ਬਹੁਤਾ ਨਹੀਂ ਕਿ ਨਹੀਂ ਬਈ ਕੁਛ ਨਹੀਂ ਬਸ ਨਾ ਇਹਦੇ ਟਾਇਰ ਵੱਡੇ ਹੋ ਜਾਣੇ ਨਾ ਇਹਦੀ ਇੰਜਨ ਦੀ ਹਵਾ ਰੁਕਣੀ ਬਿਲਕੁਲ ਇਹ ਨਵਾ ਲਓ ਭਾਵੇਂ 10 ਵਾਰੀ ਪਾਣੀ ਦੇ ਵਿੱਚ ਬਿਲਕੁਲ ਉੱਤੋਂ ਸਾਫ ਹੈਗਾ ਹੀ ਉੱਤੋਂ ਕਿਹੜਾ ਸੇਟਾ ਗੰਦ ਵੱਜਿਆ